ਹਾਈਟ 168.62। ਕੁਐਸਚਨ ਪਹਿਲੇ ਦੇ ਵਿੱਚ ਆਪਾਂ ਨੂੰ ਕਿਹਾ ਕਿ ਵਿਅਕਤੀ ਦੀ ਤਨਖਾਹ ਹੈ ਜਿਹੜੀ ਤਨਖਾਹ ਹੈ ਉਹਨੂੰ ਵਾਧਾ ਕਿੰਨਾ ਹੁੰਦਾ ਹੈ 10%। ਮਤਲਬ ਕਿ ਉਹਦੀ ਤਨਖਾਹ ਕਿੰਨੀ ਵੱਧ ਗਈ 10%। 10% ਦਾ ਮਤਲਬ ਹੁੰਦਾ ਕਿਸੇ ਵੀ ਚੀਜ਼ ਦਾ ਦਸਵਾਂ ਹਿੱਸਾ। ਜੇ 20% ਹੋਵੇ ਤਾਂ ਉਸੇ ਚੀਜ਼ ਦਾ 20ਵਾਂ ਹਿੱਸਾ, ਜੇ 30% ਹੋਵੇ ਤਾਂ ਉਸੇ ਚੀਜ਼ ਦਾ 30ਵਾਂ ਹਿੱਸਾ। ਠੀਕ ਹੈ, ਮਤਲਬ ਜੇ 10% ਕਿਹਾ ਤਾਂ 10 ਹਿੱਸੇ 'ਚ ਵੰਡ ਦਿਓ ਤਾਂ ਦਸਵਾਂ ਹਿੱਸਾ ਨਿਕਲ ਜਾਣਾ। ਜੇਕਰ 100 ਹੋਵੇ ਆਪਣੇ ਕੋਲ ਤਾਂ 100 ਦਾ ਦਸਵਾਂ ਹਿੱਸਾ ਕਿੰਨਾ ਹੋਊਗਾ, ਕਿੰਨਾ ਹੋਊਗਾ 10। ਮਤਲਬ 100 ਨੂੰ 10 ਹਿੱਸੇ 'ਚ ਵੰਡਣਾ ਨਾ, 10 ਹਿੱਸੇ 'ਚ ਵੰਡਿਆ ਤਾਂ 1 ਹਿੱਸਾ ਕਿੰਨਾ ਨਿਕਲਿਆ, 10 ਰੁਪਏ ਨਿਕਲੇ ਨਾ, 100 ਰੁਪਏ 10 ਰੁਪਏ ਨਿਕਲੇ ਆ। ਜੇ ਮੰਨ ਕੇ ਤੁਹਾਨੂੰ ਕਿਹਾ ਜਾਵੇ ਕਿ ਕਿਸੇ ਦੀ ਤਨਖਾਹ ਨਵੀਂ ਤਨਖਾਹ ਜਿਹੜੀ ਆ ਉਹ 100 ਰੁਪਇਆ ਬਣ ਗਈ ਤੇ 10% ਵਧੀ ਆ, ਜਾਂ ਕਿ 10% ਤਨਖਾਹ ਵੱਧ ਗਈ ਆ, ਉਹਦੀ ਪਹਿਲਾਂ 100 ਸੀਗੀ, ਪਹਿਲਾਂ ਕਿੰਨੀ 100, 10% ਵੱਧ ਗਈ, 100 ਦਾ ਦਸਵਾਂ ਹਿੱਸਾ ਕਿੰਨਾ 10, 100 'ਚ ਕਿੰਨਾ ਜੁੜੂਗਾ 10, 110 ਬਣ ਗਿਆ, ਨਵੀਂ ਤਨਖਾਹ ਕਿੰਨੀ ਬਣ ਗਈ 110। ਹੁਣ ਆਪਾਂ ਨੂੰ ਇੱਕ ਚੀਜ਼ ਦਿੱਤੀ ਗਈ ਆ ਕਿ ਆਪਣੇ ਕੋਲ ਤਨਖਾਹ 'ਚ ਵਾਧਾ ਦੇ ਦਿੱਤਾ ਗਿਆ 10%, ਦੂਜੇ ਨੰਬਰ ਇਹਦਾ ਨਵੀਂ ਤਨਖਾਹ, ਨਵੀਂ ਤਨਖਾਹ ਜਿਹੜੀ ਇਹਦੇ ਜਿਹੜੀ ਨਵੀਂ ਤਨਖਾਹ ਬਣੀ ਨਾ ਇਹਦੇ 10% ਜਮ੍ਹਾਂ ਹੋਇਆ ਹੋਇਆ। ਠੀਕ ਹੈ, ਇਹ 'ਚ 10% ਜੋੜ ਕੇ ਇਹ 'ਚ 10% ਕਿਹੜਾ ਜੁੜਿਆ ਹੋਊਗਾ, ਜਿਹੜੀ ਤਨਖਾਹ ਉਹਦੀ ਪਹਿਲਾਂ ਹੋਊਗੀ ਉਹਦਾ 10% ਜੁੜਿਆ। ਹੁਣ ਜਿਹੜੀ ਮੁੱਢਲੀ ਤਨਖਾਹ ਆ ਉਹ ਆਪਾਂ ਨੂੰ ਪਤਾ ਕਰਨ ਨੂੰ ਕਿਹਾ ਆ, ਉਹਦਾ ਪਤਾ ਕਰਨੀ ਆ, ਤਾਂ ਜਿਹੜੀ ਚੀਜ਼ ਆਪਾਂ ਪਤਾ ਕਰਨੀ ਉਹਨੂੰ ਆਪਾਂ ਹੀ ਕਹਿੰਦੇ ਆ ਐਕਸ। ਮੰਨ ਲਓ ਆਪਾਂ ਇਹ ਤਾਂ ਮੰਨ ਲਓ ਮੁੱਢਲੀ ਤਨਖਾਹ ਜਿਹੜੀ ਉਹ ਕਿੰਨੀ ਆ ਐਕਸ ਆ। ਮੁੱਢਲੀ ਤਨਖਾਹ, ਸ਼ੁਰੂ ਦੀ ਤਨਖਾਹ ਜਾਂ ਮੂਲ ਤਨਖਾਹ ਜਾਂ ਪਹਿਲੀ ਤਨਖਾਹ, ਇੱਕੋ ਸ਼ਬਦ ਨੇ। ਠੀਕ ਆ, ਹੁਣ ਉਹ ਕਿੰਨੀ ਆਪਣੇ ਕੋਲ ਐਕਸ ਰੁਪਏ, ਹੁਣ 10% ਕਿੱਥੇ ਲੱਗਾ, ਉਹ ਪਹਿਲੀ ਤਨਖਾਹ ਤੇ 10% ਲੱਗਾ ਤਾਂ ਫਿਰ ਉਹਦੀ ਨਵੀਂ ਤਨਖਾਹ ਬਣੀ। ਹੁਣ ਆਪਾਂ ਕਹਿੰਦੇ 10% ਐਕਸ ਦਾ 10% ਬਰਾਬਰ, ਹੁਣ ਐਕਸ ਦਾ 10% ਕਿੰਨਾ ਹੋਊਗਾ ਆਪਾਂ ਕੱਢੀਏ ਪਹਿਲਾਂ, ਐਕਸ ਦਾ 10% ਆ ਗਿਆ ਐਕਸ ਗੁਣਾ 10/100, ਇਹ ਆ ਗਿਆ, ਇਹ ਬਣ ਗਿਆ ਆਪਾਂ ਨੂੰ 0 ਨਾਲ 0 ਕੱਟ ਗਈ, ਆਪਣੇ ਕੋਲ ਰਹਿ ਗਿਆ ਐਕਸ/10, ਉੱਪਰ ਐਕਸ ਚਲਾ ਗਿਆ ਨੀਚੇ ਕੀ ਰਹਿ ਗਿਆ 10, ਐਕਸ/10 ਆ ਗਿਆ। ਹਾਂਜੀ, ਹੁਣ ਧਿਆਨ ਨਾਲ ਸਮਝਣਾ, ਆ ਉਹਦੀ ਤਨਖਾਹ ਸੀ ਪਹਿਲੀ, ਪਹਿਲੀ ਤਨਖਾਹ ਸੀ ਨਾ, ਆ ਜਿਹੜੀ 10% ਕੱਢਿਆ ਉਹ ਇਹਦੇ ਵਿੱਚ ਜੁੜ ਗਿਆ, ਦੋਵੇਂ ਜੁੜ ਗਏ, ਜਦੋਂ ਇਹ ਦੋਵੇਂ ਜੁੜ ਗਏ ਤਾਂ ਉਹਦੀ ਨਵੀਂ ਤਨਖਾਹ ਕਿਹੜੀ ਬਣੀ ਆ 1,53,000, ਮਤਲਬ ਆਹ ਪਹਿਲੀ ਤਨਖਾਹ ਉਹਦੀ ਇਹ ਬਣੀ, ਪਲੱਸ ਪਲੱਸ ਉਹਦੇ 'ਚ ਆਪਾਂ ਜਿਹੜਾ 10% ਉਹ ਜੋੜਿਆ, ਜੋੜਤਾ ਤਾਂ ਉਹਦੀ ਤਨਖਾਹ ਕਿੰਨੀ ਹੋ ਜਾਂਦੀ ਆ 1,54,000 ਆ ਹੋ ਜਾਂਦੀ ਆ। ਹੁਣ ਆਪਾਂ ਐਕਸ ਕੱਢਣਾ, ਇੱਥੇ ਐਕਸ ਕਿਸ ਤਰ੍ਹਾਂ ਕੱਢਾਂਗੇ ਆਪਾਂ, ਆ ਨੀਚੇ 10 ਆ ਨਾ, ਜਿਹੜੀ ਚੀਜ਼ ਨੀਚੇ ਹੁੰਦੀ 10 ਉਹ ਗੁਣਾ ਹੁੰਦੀ, 10 ਨੂੰ ਇੱਧਰ ਗੁਣਾ ਕਰ ਦਿਓ। ਠੀਕ ਆ, ਇਹ ਕਿੰਨਾ ਹੋ ਗਿਆ ਆਪਣੇ ਕੋਲ 10 ਨੂੰ ਐਕਸ ਨਾਲ ਹੋਣਾ 10x ਪਲੱਸ ਉੱਪਰ ਵਾਲਾ ਐਕਸ, ਇਹ ਵਾਲਾ 10 ਇੱਧਰ ਵੀ ਗੁਣਾ ਹੋ ਜਾਣਾ। ਧਿਆਨ ਰੱਖੋ ਇਹਨਾਂ 10 ਲੱਗਣ 'ਚ ਗੁਣਾ ਹੋਣਗੇ ਤਾਂ ਕਿੰਨੀਆਂ 0 ਵੱਧ ਜੂਗੀਆਂ, 10 ਨੇ ਗੁਣਾ ਹੋਣਾ ਨਾ ਇੱਧਰ, ਇੱਧਰ ਕਿੰਨੀਆਂ 0 ਕਿੰਨੀ ਵੱਧ ਜੂਗੀ 1 0 ਵੱਧ ਜਾਣਗੀਆਂ। ਠੀਕ ਆ, ਆਪਣੇ ਕੋਲ ਗਿਆ 1,54,000 ਗੁਣਾ 10 ਕਿਲੋ ਪੂਰੇ ਕਰਦੇ ਆਪਾਂ, ਇਹ ਕਿੰਨਾ ਹੋ ਗਿਆ 11, 10 × 11 x ਹੋ ਗਿਆ ਨਾ, ਇੱਥੇ ਕੁਛ ਨਹੀਂ ਲਿਖਿਆ, ਇੱਕ ਵੀ ਆ ਕਿੰਨੀ x ਆ 10 ਤੇ ਆ ਕਿੰਨੀ ਆ 1, 1 ਆ 10 × 11 x ਹੋ ਗਿਆ, ਇਹ ਆਪਣੇ ਕੋਲ ਆ ਗਿਆ 1,54,000 ਹੋ ਗਈ ਹੈ ਇੱਥੇ, ਆ ਹੋ ਗਿਆ ਆਪਣੇ ਕੋਲ ਫਾਈਂਡ ਕਰਨਾ ਆਪਾਂ x, ਆ ਦੋਵੇਂ ਕੱਚ ਪਏ ਨੇ, ਦੋਵੇਂ ਇਕੱਠੇ ਪਏ ਆ ਨਾ, ਦੋਵੇਂ ਕੱਚ ਪਏ ਆ ਗੁਣਾ 'ਚ, ਦੋਵੇਂ ਗੁਣਾ 'ਚ ਪਏ ਨੇ, ਜਦੋਂ ਚੀਜ਼ ਗੁਣਾ 'ਚ ਪਈ ਆ ਤਾਂ ਕੀ ਹੁੰਦੀ ਆ ਗੁਣਾ ਵੀ ਹੁੰਦੀ ਆ। ਹੁਣ ਇਹਦੇ ਨਾਲ ਨੰਬਰ ਕੀ ਕਿ ਆਪਾਂ x ਦਾ ਪਤਾ ਕਰਨਾ ਆ, x ਆਪਾਂ ਪਤਾ ਕਰਨਾ, x ਨੂੰ ਹੀ ਆਪਾਂ ਛੇੜਨਾ, ਆ ਨੰਬਰ 11 ਹੈ, 11 ਕੀ ਹੋ ਜਾਣਗੇ ਭਾਗ ਇੱਧਰ, ਇਹ ਆ ਗਿਆ 1,54,123.40, 11 11 ਇਕਮ 11, 15 ਨਾਲ 11 ਇਕਮ 11 ਕੱਟਿਆ ਗਿਆ, ਕਿੰਨੇ ਬਚ ਗਏ 4 ਬਚ ਗਏ, ਇਹ ਕਿੰਨੇ ਆ 4, ਕਿੰਨੇ ਬਣ ਗਏ ਇੱਥੇ 44, ਨਾਲ ਲੱਗਦੇ ਹੁੰਦੇ ਹੋਰ ਨਹੀਂ ਉਹਨਾਂ ਨਾਲ ਲੱਗਦੇ, 44 11 ਚੌਕ 44, ਅੱਗੇ ਤਾਂ 0 ਹੀ ਪਈਆਂ ਆ, ਕਿੰਨੀਆਂ 0 ਪਈਆਂ 4, 1, 2, 3 ਤੇ 4, ਐਕਸ ਕਿੰਨਾ ਆ ਗਿਆ 1,40,000 ਰੁਪਏ, ਆ ਜਿਹੜੀ ਉਹਦੀ ਮੁੱਢਲੀ ਤਨਖਾਹ ਕਿੰਨੀ ਸੀ 1,40,000, ਇਹਦੇ ਤੇ 10% ਕੱਢ ਕੇ ਉਹਨੇ ਇੱਕ ਜੋੜਿਆ ਤਾਂ ਉਹਦੀ ਨਵੀਂ ਤਨਖਾਹ ਕਿੰਨੀ ਬਣ ਗਈ ਸੀ 1,53,000। ਠੀਕ ਹੈ, ਨੈਕਸਟ ਕੁਐਸਚਨ ਆਪਣੀ, ਐਤਵਾਰ ਚਿੜੀਆ ਘਰ ਵਿੱਚ ਵਿਅਕਤੀ, ਐਤਵਾਰ ਨੂੰ ਚਿੜੀਆ ਘਰ ਵੇਖਣ ਜੂ ਨੂੰ ਜੂ ਚ ਗਏ ਨੇ ਵੇਖਣ, ਬੰਦੇ ਕਿੰਨੇ ਬੰਦੇ ਜਾਂਦੇ ਆ 845 ਜਾਂਦੇ ਆ, ਤੇ ਸੋਮਵਾਰ ਕਿੰਨੇ ਜਾਂਦੇ ਆ 100
ਹੁਣ ਦੇਖੋ ਧਿਆਨ ਰੱਖ ਕੇ ਗਿਣਤੀ ਵਧੀਆ ਕਿ ਘਟੀ ਆ ਘਟੀਆ ਨਾ ਆਪਾਂ ਕਹਿੰਦੇ ਜਿੰਨੇ ਵਿਅਕਤੀ ਜਿੰਨੀ ਕਮੀ ਆਈ ਠੀਕ ਹੈ ਕਮੀ ਕਿੰਨੀ ਆਈ ਆਪਣੇ ਕੋਲ 845 ਮਾਈਨਸ 178 ਹੁਣ ਇਹ ਚੋਂ ਮਾਈਨਸ ਕਰਾਂਗੇ 5 ਚੋਂ 9 15 ਚੋਂ 9 ਕਰਾਂਗੇ 15 ਚੋਂ 9 ਮਾਈਨਸ ਕੀਤੇ 6 ਇੱਥੇ 3 ਰਹਿ ਗਏ ਇੱਥੇ ਬਣ ਗਏ 13 13 ਚੋਂ 6 ਕੱਢੇ 7 7 ਚੋਂ 1 676 ਜਿਹੜੇ ਬੰਦੇ ਆ ਵਿਅਕਤੀ ਨੇ ਉਹ ਘੱਟ ਗਏ ਆ ਸੋਮਵਾਰ ਐਤਵਾਰ 845 ਸੀ ਉਹਦੇ ਘੱਟ ਗਏ ਨੇ 176 ਗਏ ਹੁਣ ਆਪਾਂ ਨੂੰ ਇਹ ਪੁੱਛਿਆ ਹੋਇਆ ਕੁਐਸਚਨ ਦੇ ਵਿੱਚ ਕਿ ਪ੍ਰਤੀਸ਼ਤ ਵਿੱਚ ਦੱਸੋ ਕਿ ਕਿੰਨੇ ਵਿਅਕਤੀ ਘੱਟ ਗਏ ਨੇ ਪ੍ਰਤੀਸ਼ਤ ਵਿੱਚ ਠੀਕ ਹੈ ਹੁਣ ਜਦੋਂ ਕਮੀ ਪ੍ਰਤੀਸ਼ਤ ਵਿੱਚ ਪ੍ਰਤੀਸ਼ਤ ਦਾ ਸਾਈਨ ਬਣਾ ਦਿੱਤਾ ਆਪਾਂ ਠੀਕ ਹੈ ਕਮੀ ਜਿਹੜੀ ਪ੍ਰਤੀਸ਼ਤ ਵਿੱਚ ਕੱਢਾਂਗੇ ਤਾਂ ਆਪਣੇ ਕੋਲ ਗਿਆ ਹੋਊਗਾ ਧਿਆਨ ਨਾਲ ਵੇਖਣਾ ਕਮੀ ਦਾ ਮਤਲਬ ਕੀ ਹੈਗਾ ਕਟੌਤੀ ਕਟੌਤੀ ਹੋਈ ਹੈ ਨਾ ਘਟੀ ਹੈ ਨਾ ਜੀ ਹੁਣ ਕਟੌਤੀ ਦਾ ਪ੍ਰਤੀਸ਼ਤ ਦਾ ਫਾਰਮੂਲਾ ਕਰਨਾ ਧਿਆਨ ਨਾਲ ਸਮਝਣਾ ਆਹ ਚੀਜ਼ ਮੰਨ ਕੇ ਆਪਣੇ ਕੋਲ ਅੰਤਿਮ ਮੁੱਲ ਹੋ ਗਿਆ ਆਹ ਜਿਹੜੀ ਚੀਜ਼ ਆਪਣੇ ਕੋਲ ਡਿਸਕਾਊਂਟ ਹੋ ਗਿਆ ਆਹ ਕੀ ਨਿਕਲ ਗਿਆ ਆਪਣੇ ਕੋਲ ਵੇਚੂ ਠੀਕ ਹੈ ਮਤਲਬ ਕਿ ਕਟੌਤੀ ਕਿੰਨੀ ਹੋਈ ਆ ਕਮੀ ਕਿੰਨੀ ਹੋਈ ਆ ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਹੁੰਦਾ ਆ ਕਟੌਤੀ ਇੱਥੇ ਆਪਾਂ ਲਿਖ ਲਿਆ ਕਮੀ ਕਟੌਤੀ ਗੁਣਾ ਕਿੰਨਾ 100 ਗੁਣਾ ਹੋ ਗਿਆ 100 ਵਟਾ ਕੀ ਆ ਗਿਆ ਅੰਕਿਤ ਮੁੱਲ ਮੰਨ ਕੇ ਜਿਹੜਾ ਆਉਂਦਾ ਸ਼ੁਰੂ ਵਾਲੀ ਚੀਜ਼ ਉਹ ਕਿੰਨੀ ਸੀ 845 ਉਹ ਆ ਗਿਆ 845 ਆਪਣੇ ਕੋਲ ਹੁਣ ਕਮੀ ਕਿੰਨੀ ਆਈ ਆਪਣੇ ਕੋਲ 676 ਨਾਲ 100 ਪਿਆ ਆ ਆਹ ਬਣ ਗਿਆ ਆਪਣੇ ਕੋਲ 845 ਇਹਨੂੰ ਤੁਸੀਂ ਭਾਗ ਕਰ ਲਿਓ ਜਾਂ ਕਟਿੰਗ ਕਰ ਲਿਓ ਤਾਂ ਜਿੰਨਾ ਵੀ ਆਂਸਰ ਆ ਉਹ ਤੁਹਾਡਾ ਪਰਸੈਂਟੇਜ ਦੇ ਵਿੱਚ ਆਂਸਰ ਜਿਹੜਾ ਆ ਪ੍ਰਤੀਸ਼ਤ ਦਾ ਆ ਜਾਂਦਾ ਠੀਕ ਹੈ ਦੈਨ ਨੈਕਸਟ ਕੁਐਸਚਨ ਆ ਆਪਣੇ ਕੋਲ ਕਿੰਨੀਆਂ ਵਸਤੂਆਂ ਦਿੱਤੀਆਂ ਗਈਆਂ ਨੇ 80 80 ਵਸਤੂਆਂ ਨੇ 80 ਵਸਤੂਆਂ ਕਿੰਨੇ ਚ ਖਰੀਦੀਆਂ ਗਈਆਂ 2400 ਚ ਖਰੀਦੀਆਂ ਗਈਆਂ 2400 ਚ ਖਰੀਦੀਆਂ ਤੇ ਲਾਭ ਕਿੰਨਾ ਉਹਨੇ ਉਸ ਤੋਂ ਬਾਅਦ ਵੇਚਣੀਆਂ ਵੀ ਆ ਜਿਹਨੇ 80 ਚੀਜ਼ਾਂ ਖਰੀਦੀਆਂ ਉਹਨੇ ਵੇਚਣੀਆਂ ਵੀ ਆ ਹੁਣ 80 ਚੀਜ਼ਾਂ ਵਸਤੂਆਂ ਵੇਚ ਕੇ ਉਹਨੂੰ ਲਾਭ ਕਿੰਨਾ ਹੁੰਦਾ ਲਾਭ ਹੁੰਦਾ 1600 ਹੁਣ ਧਿਆਨ ਨਾਲ ਵੇਖਣਾ ਜਦੋਂ ਆ ਇਹ ਕੀ ਹੁੰਦਾ ਆਪਾਂ ਨੂੰ ਸੀਪੀ ਬੋਲਦੇ ਆ ਕੋਸਟ ਪ੍ਰਾਈਸ ਪੜਿਆ ਸੀ ਨਾ ਗੱਲ ਕਿ ਖਰੀਦ ਮੁੱਲ ਨੂੰ ਕਹਿੰਦੇ ਆ ਕੋਸਟ ਪ੍ਰਾਈਸ ਸ਼ੋਰਟ ਚ ਲਿਖਣਾ ਆਪਾਂ ਸੀਪੀ ਲਿਖ ਸਕਦੇ ਆ ਐਸਪੀ ਲਿਖ ਸਕਦੇ ਸੇਲਿੰਗ ਪ੍ਰਾਈਸ ਦੇ ਹੁਣ ਤੁਹਾਡੇ ਕੋਲ ਸੀਪੀ ਦਿੱਤੀ ਗਈ ਆ ਧਿਆਨ ਨਾਲ ਦੇਖੋ ਸੀਪੀ ਦਿੱਤੀ ਆ ਤੇ ਲਾਭ ਨੂੰ ਆਪਾਂ ਬੋਲਦੇ ਪ੍ਰੋਫਿਟ ਪੀ ਦਿੱਤਾ ਹੋਇਆ ਪ੍ਰਤੀਸ਼ਤ ਠੀਕ ਹੈ ਪਤਾ ਕੀ ਕਰਨਾ ਆਪਾਂ ਐਸਪੀ ਕਹਿੰਦਾ ਸੇਲਿੰਗ ਪ੍ਰਾਈਸ ਦੱਸੋ ਕਿੰਨੀ ਸੀ ਇਹੀ ਪਤਾ ਕਰਨੀ ਆ ਹੁਣ ਦੇਖੋ ਤੁਹਾਨੂੰ ਸੀਪੀ ਦਿੱਤੀ ਆ ਨਾਲ ਕੀ ਦਿੱਤਾ ਆ ਪ੍ਰੋਫਿਟ ਪ੍ਰਤੀਸ਼ਤ ਦੇ ਵਿੱਚ ਹੁਣ ਐਸਪੀ ਪਤਾ ਕਰਨੀ ਇੱਧਰ ਆਓ ਆਪਾਂ ਵੇਖਦੇ ਆ ਫਾਰਮੂਲਾ ਐਸਪੀ ਐਸਪੀ ਦਾ ਫਾਰਮੂਲਾ ਕਿਹਦੇ ਨਾਲ ਪ੍ਰਤੀਸ਼ਤ ਨਾਲ ਠੀਕ ਹੈ ਜਦੋਂ ਪਰਸੈਂਟੇਜ ਦਿੱਤੀ ਆ ਤਾਂ ਫਾਰਮੂਲਾ ਕੀ ਆ 100 ਪਲੱਸ ਪ੍ਰਤੀਸ਼ਤ ਲਾਭ ਜਿੰਨਾ ਹੀ ਪ੍ਰਤੀਸ਼ਤ ਆ ਉਹ ਜੋੜ ਲੈਣਾ ਵਿੱਚ ਵਟਾ ਕੀ ਆਣਾ 100 ਗੁਣਾ ਕਿੰਨਾ ਕਰਨੀ ਆ ਸੀਪੀ ਦੇ ਨਾਲ ਸੀਪੀ ਦੇ ਨਾਲ ਗੁਣਾ ਕਰਨੀ ਆ ਜਦੋਂ ਐਸਪੀ ਪਤਾ ਕਰਨ ਨੂੰ ਕਿਹਾ ਤਾਂ ਹਮੇਸ਼ਾ ਜਦੋਂ ਐਸਪੀ ਪਤਾ ਕਰਨੀ ਆ ਆਪਾਂ ਹਮੇਸ਼ਾ ਸੀਪੀ ਦਾ ਗੁਣਾ ਹੋਣੀ ਆ ਜਦੋਂ ਸੀਪੀ ਪਤਾ ਕਰਨੀ ਆ ਹਮੇਸ਼ਾ ਐਸਪੀ ਦਾ ਗੁਣਾ ਹੋਣੀ ਆ ਠੀਕ ਆ ਇੱਕ ਧਿਆਨ ਜ਼ਰੂਰ ਦੇਖ ਲੈਣਾ ਕਿ ਇੱਥੇ ਆ ਚੀਜ਼ਾਂ ਪਲੱਸ ਵਾਲਾ ਨਿਕਲੂ ਨੀਚੇ ਆ ਰਿਹਾ ਆ ਇੱਥੇ ਉੱਪਰ ਰਹਿ ਰਹੇ ਠੀਕ ਹੈ ਜਦੋਂ ਸੀਪੀ ਫਾਈਂਡ ਕਰਦੇ ਆ ਤਾਂ ਜਿਹੜਾ ਲਾਭ ਪ੍ਰਤੀਸ਼ਤ ਆ ਉਹ ਨੀਚੇ ਆਉਂਦਾ ਆ 100 ਜਮ੍ਹਾਂ ਲਾਭ 100 ਜਮ੍ਹਾਂ ਲਾਸ ਪ੍ਰਤੀਸ਼ਤ ਜਦੋਂ ਐਸਪੀ ਪਤਾ ਕਰਦੇ ਆ 100 ਜਮ੍ਹਾਂ ਪ੍ਰੋਫਿਟ ਉੱਪਰ ਰਹਿੰਦਾ ਹੈ 100 ਮਾਈਨਸ ਲਾਸ ਵੀ ਜਿਹੜਾ ਉੱਪਰ ਰਹਿੰਦਾ ਆ ਐਸਪੀ ਚ ਉੱਪਰ ਰਹਿਣਾ ਵਾ ਸੀਪੀ ਦੇ ਨੀਚੇ ਆਉਣਾ ਵਾ ਠੀਕ ਹੈ ਐਸਪੀ ਆ ਗਿਆ ਆਪਣੇ ਕੋਲ ਆਹ ਵਾਲਾ ਫਾਰਮੂਲਾ ਲਿਖੂਗਾ 100 ਪਲੱਸ ਪ੍ਰੋਫਿਟ ਪਰਸੈਂਟ ਓਵਰ 100 ਗੁਣਾ ਸੀਪੀ ਹੁਣ ਸੋਲਾਂ ਜੋੜ ਦੋ ਕਿੰਨੇ ਆ ਗਏ ਵਟਾ ਕਿੰਨਾ ਗਿਆ 100 ਗੁਣਾ ਕੀ ਆ ਗਿਆ 2400 ਹੁਣ 20 ਇੱਧਰ ਪਈਆਂ ਨੇ 20 ਇੱਧਰ ਪਈਆਂ ਨੇ ਠੀਕ ਆ ਇਹਦਾ ਮਤਲਬ ਆਹ ਹੋ ਗਿਆ ਕਿ 116 ਗੁਣਾ 24 ਵਟਾ ਕਿੰਨਾ ਗਿਆ 100 ਇੱਕ ਦੋ ਜੀਰੋ ਕੱਟ ਗਈਆਂ ਆਂਸਰ ਕੀ ਬਣੂਗਾ ਆਪਣੇ ਕੋਲ 116 ਗੁਣਾ 24 ਗੁਣਾ ਕਰਕੇ ਜਿੰਨਾ ਵੀ ਆਊਗਾ ਉਹ ਆਪਣਾ ਆਨਸਰ ਆਏਗਾ ਉਹ ਆਪਣੀ ਸੀਪੀ ਆ ਜੂਗੀ ਐਸਪੀ ਆ ਜੂ ਸੋਰੀ ਸੇਲਿੰਗ ਪ੍ਰਾਈਸ ਤੇ ਇੱਕ ਧਿਆਨ ਰੱਖਣਾ ਹਮੇਸ਼ਾ ਜਦੋਂ
ज्यादा होगा 2400 तो, ठीक है 2400 तो ज्यादा होगा। नेक्स्ट क्वेश्चन, वास्तु का खरीद मूल कितना है 15500। मतलब कि आप मार्केट गए, आप कोई ना कोई चीज खरीदी, कोई चीज कला वास्तु लिखा हुआ, कई बार क्वेश्चन वाला थोड़ा लिख देता कि असी तो फ्रिज खरीदी, असी वॉशिंग मशीन खरीदी, आप रेफ्रिजरेटर सॉरी फैन खरीदा, कुछ भी चीज खरीदा कह देना होगा। हम जी वास्तु किन्ने की खरीदी गई, मार्केट गए आप कोई चीज 15500 रुपए की खरीद ली, खरीद ली, तो आप शहर तो वो चीज घर भी लैके आनी है, लैके आनी है ना, तो आपको किराया भी देना पैना, देना पैना रिक्शे वाले जो ऑटो वाले को किराया भी देना पैना, जा किराया लगा लो जा फिर लगा लो कि जो चीज लिया थोड़ी जी प्रॉब्लम आ गई कोई तो वो सू इमीजिएटली आप एक रिपेयर करानी पी, ठीक है उस चीज रिपेयर कराई मुरम्मत मुरम्मत कराई तो किन्ने रुपए लगे साढ़े वे उपर 4000 रुपए। मान के थोड़ी जेब के पॉकेट के केड़े पैसे गए हैं, एक तो 15500 दूसरा 4500, तो मान के तुम तो सारे पैसे खर्चे ना वाले तो थानू वो चीज किन्ने पै गई 450 बिच जोड़ोगे तुम, ठीक है ना। आप लिखा इतने कुल खरीद मुल 15500 प्लस 450 इक्वल टू आ गया अपने को 0595 1500 900 1500 950 रुपए की वो चीज जी थानू पैगी, थानू जिन्ने की पई है हो गया खरीद मुल। इट मीनस आई हो गई सीपी, सीपी हो गई जो लाभ अपने को कि 16% देखो सीपी दिती है प्रॉफिट दिता हुआ, सीपी दिती गई सी प्रॉफिट दिता गया सी, केड़ा फॉर्मूला लगा सी थर्ड, थर्ड ठीक है, इन्हें चंगे तरह खोल के रखो। ये आ गया अपने कोल एसपी फाइंड करनी है, आप 100 जमा 15% प्रतिशत नहीं लगाना, ठीक है ना, बटा 100 गुणा की आ गया अपने को 115500 जीरो कटी गई अपने को, अपने को रह गया अपने को रह गया 115 गुणा 1595 की आ गया 10, इन गुणा कर देनी है उपर वाली संख्या गुणा कर दूंगे ना, नीचे की पिया 10, जो नीचे 10 हो 100 हो राइट साइड तो एक पॉइंट छड़ दो, एक नंबर छड़ दो, ये जिन्ना गुणा आ गई ना जिनी भी तो सज्जे पास एक नंबर छड़ दो पॉइंट लगा दो साडा परसेंटेज, ठीक है। देखो नैक्सट क्वेश्चन आपको फिफ्थ क्वेश्चन, पंजवें क्वेश्चन में की कहा गया है कि एक VCR एक TV दो चीज़ा खरीदिया जाए, VCR पुराने समय से होंगे जो कैसेट पैंदी होंगी ब्याह वाले, VCR से TV खरीदे जाते दोवें 800-800 रुपए के खरीदे जाते, VCR किन्ने का खरीदा 800 रुपए का, TV भी किन्ने का खरीदा 800 का, तो उन्हें टोटल किन्ने पैसे खर्चते हैं, टोटल 1600 रुपया खर्चता दोवों से, उस तो बाद उन्हें लिया के दोवें चीज़ा बेचिया, जो VCR किन्ने का बेचा 4% हानि से, इनू बेचण दे उनू की होई आ हानि, हानि किन्नी होई आ 4%, मतलब कि आपां नूं इक चीज दित्ती CC दूजी दित्ती आ L लॉस दित्ता गया आपां नूं, ठीक है L, TV जिहड़ा आ उहने 8% प्रॉफिट दे बेचिया, ते इच की दित्ता आपां नूं P बराबर किन्ना दित्ता 8%, ठीक है। हुण दोवें चीजां खरीदियां 1600 दीआं बेचियां अलग अलग आ, एक नूं हानि ते एक नूं लाभ ते, हुण आपां इहदा भी वेच मुल कढणा ते इहदा भी वेच मुल कढणा, उस तो बाद कहिंदा दसो उहनूं फायदा होया आ कि नुकसान होया, समझ लगी ना। हुण आपां पहलां दोवां दा जिहड़ा वेच मुल आ उह कढांगे,
ਹੁਣ ਸੀਪੀ ਦਿੱਤੀ ਆ ਨਾਲ ਲੋਕ ਦਿੱਤਾ ਆ ਕੀ ਕੱਢਣਾ ਆਪਾਂ ਐਸ ਪੀ ਐਸ ਪੀ ਆਪਣੇ ਕੋਲ ਫਾਰਮੂਲਾ ਕੀ ਲੱਗੂਗਾ ਦੇਖਦੇ ਹਾਂ ਐਸ ਪੀ ਆ ਗੁਣਾ ਕੀ ਹੋ ਗਿਆ ਇੱਧਰ ਸੀਪੀ ਇੱਕ ਪਹਿਲਾਂ ਵੱਡੇ ਵਾਲੀ ਲਾਈਨ ਆਉਂਦੀ ਆ ਗੁਣਾ ਕੀ ਬਣਾਇਆ ਸੀਪੀ ਕੰਪਲੀਟ ਆਪਾਂ ਕੱਢ ਕੀ ਰਹੇ ਆ ਐਸ ਪੀ ਤੇ ਜਿਹੜਾ ਲਾਭ ਆ ਹਾਨੀ ਉਹ ਕਿੱਥੇ ਜਾਣੇ ਆ ਨੀਚੇ ਫੋਰ ਮਾਈਨਸ ਐਲ ਲੋਸ ਹੋਇਆ ਨਾ ਇਸ ਲਈ ਕਢਾਓ ਚੁੱਕੀ ਆ ਉੱਪਰ ਕੀ ਆ ਗਿਆ 100 ਇਹ ਆ ਗਿਆ ਆਪਣੇ ਕੋਲ 100 ਗੁਣਾ ਸੀਪੀ ਕਿੰਨੀ ਆ 800 100 ਐਲ ਕਿੰਨਾ ਆਪਣੇ ਕੋਲ 4 100 ਨੂੰ 800 ਨਾਲ ਗੁਣਾ ਕੀਤੀ ਆਪਣੇ ਕੋਲ ਆ ਗਿਆ 8 ਕਿੰਨੀਆਂ ਜੀਰੋ ਬਣ ਗਈਆਂ 4 100 ਤੋਂ 4 ਘਟਾਏ 96 ਆ ਗਿਆ ਆਪਣੇ ਕੋਲ ਇਹਨੂੰ ਆਪਾਂ ਨੂੰ ਡਿਵਾਈਡ ਕਰਨਾ ਪੈਣਾ ਠੀਕ ਆ ਜਾਂ ਇਹ ਕਟਿੰਗ ਕਰਦੇ ਆ ਕਿਹੜੀ ਗਲਤੀ ਕੀਤੀ ਆਪਾਂ ਕੀਤੀ ਕੋਈ ਗਲਤੀ ਐਸਟੀਮੇਟਰੀ ਨੇ ਆਪਾਂ ਆਹ ਸਬਜੈਕਟ ਦੀ ਜਾਣੀ ਆ ਉੱਪਰ ਉੱਪਰ ਆ ਜੀ ਦੇਖਿਆ 100 ਮਾਈਨਸ ਲੋਸ ਪ੍ਰਤੀਸ਼ਤ ਨੀਚੇ ਕੀ ਆ ਗਿਆ 100 ਆਪਣੇ ਕੋਲ ਕੀ ਆ ਗਿਆ ਇੱਧਰ ਮਾਈਨਸ 4 ਨੀਚੇ ਆ ਗਿਆ 100 ਦੈਨ ਇੱਥੇ ਮਲਟੀਪਲਾਈ ਆ 100 ਤੋਂ 4 ਕੱਢੇ ਕਿੰਨੇ ਆ 96 ਗੁਣਾ ਨਾਲ 800 ਪਿਆ ਆ ਨਾਲ ਆ ਗਿਆ ਆਪਣੇ ਕੋਲ 100 ਜੀਰੋ ਨਾਲ ਜੀਰੋ ਕੱਟੀ ਕੱਟੀ ਗਈ ਆਪਣੇ ਕੋਲ ਰਹਿ ਗਿਆ 96 ਗੁਣਾ 8 96 ਗੁਣਾ 8 ਨੂੰ ਗੁਣਾ ਕਰੀਏ ਕਿੰਨਾ ਆਇਆ ਗੁਣਾ ਦੇਖੋ 8 ਨੂੰ ਸ਼ੀਕਲ 8 ਆ ਗਏ 4 ਆ ਸਰ 8 ਨੂੰ ਨਾਲ 72 ਤੇ 4 76 768 ਰੁਪਏ 800 ਦੀ ਖਰੀਦੀ ਸੀ ਵੇਚੀ ਕਿੰਨੇ ਦੀ 768 ਦੀ ਠੀਕ ਹੈ ਦੂਸਰੀ ਜੀ ਇੱਧਰ ਲੱਗ ਗਿਆ ਇੱਥੇ ਪ੍ਰੋਫਿਟ ਹੋਇਆ ਐਸ ਪੀ ਕੱਢਣੀ ਆਪਾਂ ਐਸ ਪੀ ਬਰਾਬਰ ਆ ਗਈ ਆਪਣੇ ਕੋਲ ਹੁਣ ਇੱਧਰ ਕੀ ਆਪਾਂ ਐਸ ਪੀ ਫਾਈਂਡ ਕਰਨੀ ਹੈ ਐਸ ਪੀ ਫਾਈਂਡ ਕਰਨੀ ਆਪਣੇ ਕੋਲ ਪ੍ਰੋਫਿਟ ਦਿੱਤਾ ਗਿਆ ਆ ਇਹ ਕੀ ਆਪਾਂ ਆਪਣੇ ਕੋਲ 100 ਜਮ੍ਹਾਂ 30 ਪ੍ਰਤੀਸ਼ਤ ਓਵਰ 100 ਮਲਟੀਪਲਾਈ ਸੀ 100 ਜਮ੍ਹਾਂ 8 ਓਵਰ ਕਿੰਨਾ ਗਿਆ 100 ਗੁਣਾ 800 100 ਜਮ੍ਹਾਂ 8 ਕਿੰਨਾ ਗਿਆ 108 ਗੁਣਾ 800 ਵਟਾ 100 ਜੀਰੋ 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 ਕੱਟੀ ਗਈ ਆਪਣੇ ਕੋਲ ਆ ਗਿਆ 108 ਗੁਣਾ 8 ਇਹਨੂੰ ਜੋੜ ਗੁਣਾ ਕਰੋ 8 ਏਕਮ 8 ਵਟਾ 4 ਜੀਰੋ ਤੇ 6 ਜੋੜ ਕੇ 6 ਤੇ 8 864 ਹੁਣ ਖਰੀਦ ਮੁੱਲ ਟੋਟਲ ਆ ਆਪਣੇ ਕੋਲ 800 ਦੀ ਖਰੀਦੀ ਸੀ 864 ਦੀ ਵੇਚੀ ਆਪਾਂ ਇੱਥੇ ਲਿਖਾਂਗੇ ਕੁੱਲ ਵੇਚ ਮੁੱਲ ਠੀਕ ਹੈ ਵੇਚ ਮੁੱਲ ਕੁੱਲ ਕਿੰਨਾ ਆ ਗਿਆ 768 ਜਮ੍ਹਾਂ 864 ਦੋਵੇਂ ਚੀਜ਼ਾਂ ਅਸੀਂ ਵੇਚੀਆਂ ਨਾ ਆਪਾਂ ਇੱਕ 768 ਦੀ ਵੇਚੀ ਇੱਕ 864 ਦੀ ਕਿੰਨਾ ਆ ਗਿਆ ਜੋੜ ਕਰਕੇ ਆਪਣੇ ਕੋਲ 8,012 2 ਇੱਕ ਆਸਰ 6,6 12 ਦੇ ਇੱਕ ਤੇਰਾਂ ਇੱਕ 13 ਆਸਰ 7,8 15 ਦੇ ਇੱਕ ਇਹ ਦੋਵੇਂ ਚੀਜ਼ਾਂ 1632 ਰੁਪਏ ਚ ਵੇਚੀਆਂ ਤੇ ਕੁੱਲ ਖਰੀਦ ਮੁੱਲ ਕਿੰਨਾ ਸੀਗਾ ਕੁੱਲ ਖਰੀਦ ਮੁੱਲ 1600 ਉਹ ਸੀਗਾ ਆਪਣੇ ਕੋਲ 800 ਜਮ੍ਹਾਂ 800 ਕਿੰਨਾ ਸੀਗਾ 1600 ਇਸ ਲਈ ਆਪਣੇ ਕੋਲ ਹੋ ਗਿਆ ਲਾਭ ਬਰਾਬਰ ਲਾਭ ਜਿਹੜਾ ਆਇਆ ਉਹ 1632 ਘਟਾਓ 1600 1632 ਚੋਂ 1600 ਘਟਾਇਆ 32 32 ਰੁਪਏ ਜਿਹੜਾ ਉਹਨੂੰ ਹੋ ਗਿਆ ਪ੍ਰੋਫਿਟ ਹੋਇਆ ਕਲੀਅਰ ਜਦੋਂ ਵੀ ਸਵਾਲ ਇਦਾਂ ਦਾ ਆਉਂਦਾ ਧਿਆਨ ਰੱਖਣਾ ਕੋਈ ਨਾ ਕੋਈ ਦੋ ਚੀਜ਼ਾਂ ਦਿੱਤੀਆਂ ਹੋਣਗੀਆਂ ਇੱਕ ਨੂੰ ਕਹਿੰਦਾ ਲਾਭ ਤੇ ਵੇਚਿਆ ਗਿਆ ਇੱਕ ਨੂੰ ਹਾਨੀ ਤੇ ਦੋਵਾਂ ਦਾ ਅਲੱਗ ਅਲੱਗ ਵੇਚ ਮੁੱਲ ਕੱਢ ਲਓ ਵੇਚ ਮੁੱਲ ਕੱਢ ਲਓ ਉਹਨੂੰ ਜੋੜ ਲਓ ਖਰੀਦ ਮੁੱਲ ਜੋੜ ਲਓ ਤੁਹਾਨੂੰ ਪਤਾ ਲੱਗ ਜੂਗਾ ਵੀ ਉਹਨੇ ਕਿੰਨੇ ਪੈਸੇ ਖਰਚੇ ਸੀਗੇ ਤੇ ਕਿੰਨੇ ਕਮਾਏ ਆ ਉੱਥੋਂ ਪਤਾ ਲੈਣਾ ਜੇ ਕਮਾਈ ਜ਼ਿਆਦਾ ਤੁਹਾਨੂੰ ਲਾਭ ਹੋ ਗਿਆ ਜੇ ਕਮਾਈ ਘੱਟ ਨਿਕਲੇ ਤਾਂ ਉਹਨੂੰ ਹਾਨੀ ਹੋ ਗਈ